ਬੱਲਾ ਲੱਗ ਪਿਆ ਏ ਤੇ ਹੁਣ ਆਰਾਮੀ ਹੈ ਸਹੀ ਕਾ ਨਹੀਂ ਆਰਾਮੀ ਹੁਣ ਕਿੱਥੇ ਮੈਂ ਪੈਂ ਬਾਤ ਅਸਲਾਮ ਵਾਲੇਕੁਮ ਕਾਲੇ ਬਰੋ ਠੀਕ ਹੋ ਤਪੇਸ਼ ਠੀਕ ਹੈ ਮੈਂ ਤੁਹਾਡਾ ਪਿਆ ਕਲੀ ਮੈਂ ਮਾਂ ਤੇ ਤੁਸੀਂ ਸਾਡਾ ਯੂਟਿਊਬ ਚੈਨਲ ਦੇ ਪਏ ਵੇਲਾ ਵਾ ਕਰ ਫੇਸਬੁੱਕ ਪੇਜ ਤੇ ਮੇਰਾ ਫੇਸਬੁੱਕ ਪੇਜ ਨੂੰ ਫਾਲੋ ਕਰੋ ਨਾ ਯੂਟਿਊਬ ਤੇ ਨਾ ਯੂਟਿਊਬ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਨਮਾਜ਼ ਦਾ ਟਾਈਮ ਹੈ ਸਭ ਤੋਂ ਪਹਿਲੇ ਪੜ੍ਹ ਕੇ ਨਮਾਜ਼ ਬਾਅਦ ਇਨਸ਼ਾਅੱਲਾ ਮਿਲਦੇ ਪੂਰੇ ਵਲੌਗ ਨਾਲ ਬਾਏ ਯਾਰ ਨਮਾਜ਼ ਮੈਂ ਇੱਥੇ ਹੀ ਰੱਖਾਂ ਨਾ ਕਿਉਂਕਿ ਨਮਾਜ਼ ਅਕਸਰ ਰੇਡੀਆ ਨਾ ਮੈਂ ਇੱਥੇ ਮੈਂ ਚੌਂਕ 'ਤੇ ਪੜ੍ਹਦਾ ਤਾਂ ਯਾਰ ਨਮਾਜ਼ 'ਚ ਆ ਕੇ ਸਭ ਤੋਂ ਪਹਿਲੇ ਨਮਾਜ਼ ਪੜ੍ਹ ਕੇ ਨਾ ਇਨਸ਼ਾਅੱਲਾ ਉਸ ਤੋਂ ਬਾਅਦ ਮਿਲਦੇ ਹੈ ਅਲਹਮਦੁਲਿਲਾ ਜੀ ਨਮਾਜ਼ ਪੜ੍ਹ ਕੇ ਲੇਕਿਨ ਇੱਕ ਚੀਜ਼ ਸੁੱਖ ਦਿਖਾ ਨੇ ਕਿਉਂਕਿ ਮੈਨੂੰ ਨਾ ਇਹ ਕੁਝ ਰਾਤ ਪਹਿਲੇ ਥਾਂ ਨਾ ਡੀਮੂ ਲੜ ਗਿਆ ਤਾਂ ਡੀਮੂ ਕਿੱਥਾ ਬੈਠੇ ਨੂੰ ਮਤਲਬ ਕਹਿਣਾ ਕਿਉਂਕਿ ਮੈਨੂੰ ਪਹਿਲੇ ਪਤਾ ਕਹਿਣਾ ਕਿ ਡੀਮੂ ਬੈਠੇ ਕਿੱਥਾ ਡੀਮੂ ਨਾ ਸਿੱਲਾਂ ਦੇ ਵਿੱਚ ਲੁੱਕ ਕੇ ਬੈਠੇ ਮੈਨੂੰ ਪਤਾ ਕਰਨਾ ਕਿਉਂਕਿ ਮੈਂ ਇਹ ਬਾਹਰੋਂ ਜਿਹੜਾ ਆਇਆ ਤਾਂ ਮੈਂ ਕਹੂੰ ਨਾ ਇਹ ਬਿਲਕੁਲ ਲੱਤ ਦੇ ਉੱਤੇ ਲੜ ਗਏ ਇਹ ਸਾਹਮਣੇ ਸਿੱਲਾਂ ਦੇ ਵਿੱਚ ਬੜੇ ਬੜੇ ਕਿਉਂਕਿ ਹੁਣ ਸਿਆਲੇ ਨਾ ਸਿਆਲੇ 'ਚ ਬਾਹਰ ਨਹੀਂ ਨਿਕਲਦੇ ਅਤੇ ਅੰਦਰ ਲੁੱਕੇ ਪੈ ਰਹੇ ਨੇ ਸਿੱਲਾਂ ਦੇ ਵਿੱਚ ਸਿੱਲਾਂ ਦੇ ਵਿੱਚ ਬਹੁਤ ਸਾਰੇ ਡੀਮੂ ਬੈਠੇ ਹਨ ਇਹਨਾਂ ਦਾ ਕੋਈ ਇਲਾਜ ਕਰਨਾ ਪਊ ਸੀ ਉੱਥੇ ਬੜੇ ਮੋਟੇ ਮੋਟੇ ਬੈਠੇ ਹਨ ਅਸੀਂ ਛੋਟੇ ਹੁੰਦੇ ਸਾਨੂੰ ਆਸਾਨੀ ਖਤਮ ਦੀ ਬੜੀ ਸ਼ੌਂਕ ਹੁੰਦੀ ਹੈ ਕਿ ਉਸਤਾਦ ਸਾਨੂੰ ਖਤਮ ਨਾ ਕਰਦਾ ਅਸੀਂ ਬੜੀ ਸਪੀਟ ਲੈਂਦੇ ਅਸੀਂ ਅਤੇ ਪਿਤਰੇਰ ਮੇਰਾ ਤਿਆਰੀ ਸ਼ਿਆਰੀ ਕੀਤੀ ਖੜਿਆ ਮੈਂ ਖਤਮ ਦੇ ਪਿਆ ਪੁੱਛਦੇ ਅੱਜ ਤੱਕ ਇਲਾਕੇ ਕਹਿੰਦਾ ਖਤਮ ਕਹਿੰਦੇ ਖਤਮ ਦੇ ਵਹਿਣਾ ਅਤੇ ਅੱਜ ਇਹਨਾਂ ਦੇ ਖਤਮ ਹੈ ਨਹੀਂ ਅੱਜ ਹਾਸ਼ਮ ਵਾਲਾ ਉਸਤਾਦ ਗੁਲਾਮ ਗੁਲਾਮ ਖਤਮ ਦੇ ਵਾਏ ਅੱਛਾ ਦੁਬਾਰ ਲੈਣ ਖਤਮ ਮਿਲ ਵਾਂ ਤਾਂ ਮਜ਼ਾ ਆਵੇ ਨਾ ਖਾਣਾ ਕਿਸੇ ਕਿਹੜਾ ਸਭ ਇੰਜੋਏ ਕਰ ਖਤਮ ਮੰਜੀ ਵਾਂ ਤਾਂ ਜਿਹੜੀ ਅੱਜ ਦੀ ਵੀਡੀਓ ਆ ਸ਼ੁਰੂ ਕਰੇ ਨੇ ਕਿਉਂਕਿ ਹੁਣ ਵੀਡੀਓ ਮਿਕਸ ਹੀ ਬਣੇ ਕਿਉਂਕਿ ਕੱਲ੍ਹ ਵਾਲੇ ਕਲਿੱਪ ਵੀ ਪੈਂਦੇ ਅੱਜ ਵਾਲੇ ਵੀ ਐਡ ਕਰੇ ਨੇ ਇਸ ਸ਼ਜ਼ੇ ਬਣੇ ਦੀ ਵਜ੍ਹਾ ਤੋਂ ਨਾ ਤਾਂ ਕੱਲ੍ਹ ਥੋੜ੍ਹਾ ਮਸਲਾ ਬਣ ਗਿਆ ਇਸਨੂੰ ਸੱਟ ਲੱਗ ਪਈ ਆਏ ਤਾਂ ਇਸ ਵਜ੍ਹਾ ਤੋਂ ਵੀਡੀਓ ਜਿਹੜੀ ਅਸੀਂ ਛੋੜ ਦਿੱਤੀ ਅਤੇ ਅੱਜ ਵਾਲੇ ਵਲਾ ਵੈਂਦੇ ਪਏ ਡਾਕਟਰ ਕੋਲ ਨੈਰੋ ਸਰਜਨ ਕੋਲ ਕਿਉਂਕਿ ਕੱਲ੍ਹ ਹੀ ਖਿਨ ਗਿਆ ਲੇਕਿਨ ਨਾ ਅੱਜ ਤਸੱਲੀ ਕਰਨ ਕਿਉਂਕਿ ਹਾਲੇ ਵੀ ਥੋੜ੍ਹਾ ਮਸਲਾ ਆਉਂਦਾ ਪਏ ਤਾਂ ਸ਼ਜ਼ੇਬ ਕੋਲ ਪੁੱਛਦੇ ਕਿ ਤੈਨੂੰ ਮਸਲਾ ਬਣਾ ਕੇ ਸ਼ਜ਼ੇਬ ਪੁੱਤ ਤੈਨੂੰ ਬਣਾ ਕੇ ਆਏ ਐ ਸ਼ਜ਼ੇਬ ਬੱਲਾ ਲੱਗ ਪਿਆ ਅਤੇ ਹੁਣ ਆਰਾਮੀ ਹੈ ਸਹੀ ਕਾ ਨਹੀਂ ਆਰਾਮੀ ਹੁਣ ਕਿੱਥੇ ਵੈਂਦੇ ਪਏ ਬਾਤ ਡਾਕਟਰ ਕੋਲ ਵੈਂਦੇ ਪਏ ਚਲੋ ਅੱਲਾ ਖੈਰ ਕਿਸੀ ਅੱਲਾ ਕਿਸੀ ਠੀਕ ਤੀ ਵੈਸੇ ਤਾਂ ਹੁਣ ਬਲਾ ਨਹਿਰੋ ਸਰਜਨ ਕੋਲ ਵਹਿੰਦੇ ਪਏ ਕਿ ਦਿਲ ਦੀ ਤਸੱਲੀ ਕਰਨ ਕੱਲ੍ਹ ਵੀ ਖਿਨ ਗਿਆ ਲੇਕਿਨ ਅੱਜ ਚਲੋ ਤਸੱਲੀ ਕਰ ਬਖਰ ਅਸਾਂ ਤਕਰੀਬਨ ਪਹੁੰਚਿਆ ਕਿਉਂਕਿ ਤਕਰੀਬਨ 4 ਵਜੇ ਦੀ ਡਾਕਟਰ ਆਵਣੇ ਅਸਾਂ ਵੈਣੇ ਅਲੀ ਹਸਪਤਾਲ ਤਾਂ ਅਸਾਂ ਇਸ ਟਾਈਮ ਤਕਰੀਬਨ ਜੰਗ ਮੋੜ 'ਤੇ ਪਹੁੰਚਣ ਵਾਲੇ ਹਾਂ ਜੰਗ ਮੋੜ 'ਤੇ ਅਸਾਂ ਪਹੁੰਚੇ ਹਾਂ ਅਤੇ ਮੇਨ ਜਿਹੜਾ ਮਸ਼ਹੂਰ ਬਖਰ ਦੀ ਜਾਇਦ ਇਹ ਤਕਰੀਬਨ ਜੰਗ ਮੋੜ ਹੈ ਕਿਉਂਕਿ ਇੱਥੇ ਸਭ ਤੋਂ ਤਾਂ ਵੱਡਾ ਜਿਹੜਾ ਵਨ ਵਰਲਡ ਟੂਰ ਦਫ਼ਤਰ ਮੇਨ ਦਫ਼ਤਰ ਇੱਥੇ ਅਤੇ ਦੂਜਾ ਜਿਹੜਾ ਜੰਗ ਮੋੜ ਹੈ ਅਤੇ ਮਸ਼ਹੂਰ ਜਿਹਾ ਹੈ ਤਾਂ ਹੁਣ ਜਲਦੀ ਨਾਲ ਵਹਿੰਦੇ ਕਿਉਂਕਿ ਟਾਈਮ ਤਕਰੀਬਨ 4:15 ਥੀ ਚੁੱਕਾ ਹੈ ਅਤੇ ਪਿਆਲੇ ਚੌਂਕ 'ਤੇ ਪਹੁੰਚੇ ਕਿਉਂਕਿ ਪਿਆਲੇ ਚੌਂਕ ਦੇ ਨਾਲ ਹੀ ਅਲੀ ਹਸਪਤਾਲ ਹੈ ਉੱਥੇ ਪਹੁੰਚਦੇ ਨੇ ਡਾਕਟਰ ਕੋਲ ਡਾਕਟਰ ਕੋਲ ਪਹੁੰਚੇ ਤਾਂ ਤਕਰੀਬਨ ਸਾਰਾ 12ਵਾਂ ਨੰਬਰ ਲੱਗ ਚੁੱਕਾ ਹੈ ਅਤੇ ਦੁਆ ਕਰੇ ਕਿ ਅੱਲਾ ਪਾਕ ਖੈਰ ਡਾਕਟਰ ਆ ਕੇ ਸਿਟੀ ਸਕੈਨ ਕਰਵਾ ਕੇ ਨੂੰ ਤਾਂ ਅੱਲਾ ਪਾਕ ਖੈਰ ਕਰੇ ਕਿ ਸਿਟੀ ਸਕੈਨ ਕਰਵਾਉਣੇ ਸਿਟੀ ਸਕੈਨ ਜਿਹੜੀ ਮਸ਼ੀਨ ਹੈ ਉਹ ਰੈਡੀ ਥੀ ਚੁੱਕੀ ਹੈ ਤਾਂ ਸਿਟੀ ਸਕੈਨ ਕਰਾਉਣ ਤੋਂ ਬਾਅਦ ਇਨਸ਼ਾਅੱਲਾ ਮਿਲਦੇ ਹੈ ਸਿਟੀ ਸਕੈਨ ਪਹਿਲਾਂ ਕਰਵਾ ਦੇਣੇ